बाबा नानक दुखिया दे नाथ वेरे वे सर पे मेरे तेरा हाथ वे बाबा नानक दुखिया दे नाथ वेरे वे सर पे मेरे नमस्कार आदाब सत श्री अकाल दोस्तों अज मैं इन्नी वधिया गलबात तुहानूं मैं सुना रहा जिहड़ी कि तुसीं भी सुन के सोचोगे कि यार ये बंदा इन्ना चंगा सगा तो इहदे नाल की होया। बॉबी साहब अज मैं सारे अपने भैन भरावां नूं सुणाऊंगा संजय दत्त बारे। वाह जी दोस्तों हर वीक की तरह। हाँ जी बॉबी शर्मा वालों सत श्री अकाल नमस्कार आदाब। वैसे तो दीप साहब दी गल्लां सारियां वधिया हुंदियां ने जी, आपां इह तां कह नहीं सकदे वी दीप साहब ने कोई इहो जिहा कोई माड़ा मैसेज दित्ता होवे, पर अज होर भी एक वधिया गल दा सानूं संजय दत्त जी बारे दस रहे ने, ते असीं तां पूरे एक्साइटेड हाँ जी इन्हां गल्लां सुणन नूं। दीप साहब जी क्यों ना। हाँ जी बॉबी साहब मैं ना फिल्म सन स्टूडियो दे विच मेरी शूटिंग चल रही सी जी, ते फिल्म सन स्टूडियो हैगा आ एस बी रोड दे उत्ते गोरेगांव। अच्छा जी। तो वो लागे सिनेमैक्स थिएटर थिएटर की बैकसाइड से मेरा घर। अच्छा जी। तो एम आई जी कलोनी तो मैं एस एल अपने फिल्म सन स्टूडियो मैं शूटिंग कर रहा सगा, तो अंदर एक पेड़ है इमली का। अच्छा जी। इमली का पेड़ है तो आले दुआले सीमेंटेड किया आ, तो सारे कदे कदे आर्टिस्ट या दूसरे जोड़े बंदे आके बैठ जाते हैं सारे। हाँ जी। ते मैं भी कंटीन के निकलिया सगा, तो मैं भी उत्थे बैठ गया। हाँ जी।
ਤੇ ਅਚਾਨਕ ਇਦਾਂ ਹੀ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਇੱਕ ਸਪੋਟ ਬੁਆਏ ਉਹਨੇ ਬੱਚਾ ਆਪਣਾ ਗੋਦੀ ਚੱਕਿਆ ਹੋਇਆ ਸੀਗਾ ਤੇ ਉਹ ਆ ਗਿਆ ਉਸੇ ਇਮਲੀ ਦੇ ਪੇੜ ਦੇ ਜਿਹੜੇ ਬੰਦੇ ਬੈਠੇ ਹੋ ਸੀਗੇ ਸਾਰਿਆਂ ਕੋਲ ਪੈਸੇ ਮੰਗ ਰਿਹਾ ਸੀ ਹਾਂਜੀ ਕੋਈ ਅੱਠ ਆਨੇ ਦੇ ਰਿਹਾ ਸੀਗਾ ਕੋਈ ਰੁਪਇਆ ਦੇ ਰਿਹਾ ਸੀਗਾ ਅਤੇ ਮੈਂ ਕਿਹਾ ਬਈਆ ਕਿਆ ਹੋਆ ਜੀ ਅਤੇ ਉਹ ਮੈਨੂੰ ਜਾਣਦਾ ਸੀ ਚੰਗੀ ਤਰ੍ਹਾਂ ਕਹਿੰਦਾ ਸਾਹਿਬ ਜੀ ਮੇਰੀ ਬੀਬੀ ਜਲ ਕੇ ਮਰ ਗਈ ਹੈ ਘਰ ਕੋ ਆਗ ਲਗੀ ਥੀ ਤੋ ਉਸ ਕਾ ਮਤਲਬ ਮੈਨੇ ਜਾਣਾ ਹੈ ਕਿਰਿਆ ਕਰਮ ਕਰਨ ਵਾਸਤੇ ਅਤੇ ਉਸਕੇ ਲਈ ਪੈਸਾ ਇਕੱਠਾ ਕਰ ਰਹਾ ਹੂੰ ਮੈਂ ਕਿਹਾ ਅਰੇ ਇਤਨਾ ਪੈਸਾ ਆਪਕੋ ਐਸੇ ਮਿਲ ਜਾਏਗਾ ਅੱਠ ਅੱਠ ਆਨੇ ਕਬ ਤੱਕ ਲੱਗੇ ਰਹੋਗੇ ਅਤੇ ਉਹਨਾਂ ਚਿਰ ਨੂੰ ਬੋਬੀ ਸਾਹਿਬ ਮੈਂ ਸੰਜੇ ਦੱਤ ਨੂੰ ਦੇਖਿਆ ਸੀ ਕੰਟੀਨ ਦੇ ਅੰਦਰ ਜਾਂਦਿਆਂ ਅੱਛਾ ਜੀ ਅਤੇ ਮੈਂ ਉਹਨੂੰ ਕਿਹਾ ਤੂੰ ਇਹ ਆਠ ਆਨਾ ਬੰਦ ਕਰ ਯਾਰ ਤੂੰ ਨੇ ਹਰਿਦੁਆਰ ਜਾਣਾ ਹੈ ਉਹ ਕੋਈ ਇਤਨਾ ਨਜ਼ਦੀਕ ਥੋੜ੍ਹੀ ਹੈ ਕਾਫੀ ਖਰਚਾ ਹੋ ਜਾਣਾ ਖਰਚਾ ਹੋ ਜਾਣਾ ਅਤੇ ਮੈਂ ਦੇਖਦਾ ਅਤੇ ਉਹ ਕਹਿੰਦਾ ਅੱਛਾ ਸਾਹਿਬ ਠੀਕ ਹੈ ਉਹ ਬੈਠ ਗਿਆ ਵਿਚਾਰਾ ਅਤੇ ਉਹਨਾਂ ਚਿਰ ਨੂੰ ਥੋੜ੍ਹੀ ਦੇਰ ਤੋਂ ਬਾਅਦ ਸੰਜੇ ਦੱਤ ਸਾਹਿਬ ਅੰਦਰੋਂ ਨਿਕਲੇ ਅਤੇ ਉੱਥੋਂ ਮੈਂ ਉੱਠਿਆ ਮੈਂ ਕਿਹਾ ਸੰਜੂ ਬਾਬਾ ਆਪਸੇ ਬਾਤ ਹੈ ਕਹਿੰਦਾ ਹਾਂ ਬੋਲੀਏ ਮੈਂ ਕਿਹਾ ਭਈ ਇਹ ਸਪੋਟ ਬੁਆਏ ਹੈ ਅਤੇ ਇਸਕੇ ਘਰ ਕੋ ਆਗ ਲੱਗੀ ਸੀ ਅਤੇ ਇਸਕੀ ਬੀਬੀ ਜਲ ਕੇ ਮਰ ਗਈ ਹਾਂਜੀ ਅਤੇ ਬੱਚਾ ਲੈ ਕੇ ਘੁੰਮ ਰਿਹਾ ਹੈ ਅਤੇ ਇਸਨੇ ਉਸਕਾ ਜੋ ਵੀ ਉਹ ਲੈ ਕੇ ਜਾਂਦੇ ਹੈ ਹਾਂਜੀ ਕਿਰਿਆ ਕਰਮ ਜੋ ਵੀ ਹੈ ਹਾਂ ਉਹ ਹਰਿਦੁਆਰ ਜਾਣਾ ਹੈ ਜਿਨਕੇ ਪਾਸ ਪੈਸੇ ਨਹੀਂ ਹੈ ਅਤੇ ਇਹ ਵਿਚਾਰਾ ਚਾਰ ਚਾਰ ਆਨੇ ਅੱਠ ਅੱਠ ਆਨੇ ਇਕੱਠੇ ਕਰ ਰਿਹਾ ਹੈ ਤੋ ਇਸ ਲਈ ਮੈਂ ਕਿਹਾ ਸੰਜੂ ਸਾਹਿਬ ਅਗਰ ਆਪ ਕੁਛ ਕਰ ਸਕੇ ਤੋ ਅਤੇ ਉਸੇ ਟਾਈਮ ਉਹ ਕਹਿੰਦੇ ਆ ਸੰਜੇ ਸਾਹਿਬ ਕਹਿੰਦੇ ਇਹ ਇੱਧਰ ਆ ਅੱਛਾ ਜੀ ਕਹਿੰਦਾ ਇਹ ਸਾਲੇ ਤੇਰੀ ਵਾਕੇ ਬੀਬੀ ਮਰੀ ਹੈ ਕਹਿੰਦਾ ਹਾਂ ਸਾਹਿਬ ਮੇਰੀ ਬੀਬੀ ਮਰ ਗਈ ਹੈ ਅੱਛਾ ਜੀ ਝੂਠ ਤਾਂ ਨਹੀਂ ਬੋਲ ਰਿਹਾ ਕਿਉਂ ਕੁਛ ਲੋਕ ਇੱਦਾਂ ਦੇ ਹੈਗੇ ਆ ਨਾ ਹਾਂਜੀ ਹਾਂਜੀ ਰੋਜ਼ ਬੀਬੀ ਮਾਰ ਲੈਂਦੇ ਆ ਤੇ ਪੈਸੇ ਮੰਗ ਕੇ ਦਾਰੂ ਪੀਂਦੇ ਆ ਕਹਿੰਦਾ ਦਾਰੂ ਤੂੰ ਨਹੀਂ ਪੀਏਗਾ ਕਹਿੰਦਾ ਨਹੀਂ ਸਾਹਿਬ ਕਹਿੰਦਾ ਅੱਛਾ ਠੀਕ ਹੈ ਉਹਨੇ ਉਸੇ ਟਾਈਮ ਜਿਹੜਾ ਪ੍ਰੋਡਕਸ਼ਨ ਦਾ ਮੈਨੇਜਰ ਸੀਗਾ ਉਹਨੂੰ ਬੁਲਾਇਆ ਅੱਛਾ ਕਹਿੰਦਾ ਇੱਧਰ ਆਓ ਅਤੇ ਉਹਨੇ ਫਿਰ ਉਹਨੂੰ ਪੁੱਛਿਆ ਕਹਿੰਦਾ ਤੇਰੇ ਕੋਲ ਕਿੰਨਾ ਪੈਸਾ ਚਾਹੀਏ ਉਹ ਕਹਿੰਦਾ ਸੰਜੂ ਬਾਬਾ ਮੇਰੇ ਕੋਲ ਡੇਢ ਦੋ ਹਜ਼ਾਰ ਰੁਪਇਆ ਅਗਰ ਮਿਲ ਜਾਏ ਤਾਂ ਮੇਰਾ ਕੰਮ ਹੋ ਜਾਏਗਾ ਕਹਿੰਦਾ ਪੱਕਾ ਕਹਿੰਦਾ ਹਾਂ ਪੱਕਾ ਅਤੇ ਜਿਹੜਾ ਮੈਨੇਜਰ ਸੀਗਾ ਉਹ ਲਾਗੇ ਆਇਆ ਸੀਗਾ ਅੱਛਾ ਜੀ ਉਹ ਲਾਗੇ ਆਇਆ ਸੀਗਾ ਕਹਿੰਦਾ ਏ ਸੁਣ ਪੰਜ ਹਜ਼ਾਰ ਰੁਪਇਆ ਇਸ ਕੋਲ ਦੇ ਦਿੰਦੇ ਕੱਲ੍ਹ ਕੇ ਵਾਹ ਜੀ ਕਮਾਲ ਹੋ ਗਿਆ ਅਗਰ ਨਹੀਂ ਦੇਣਾ ਤਾਂ ਮੈਂ ਅਭੀ ਪੈਕਅਪ ਕਰਕੇ ਮੈਂ ਘਰ ਜਾ ਰਿਹਾ ਹਾਂ ਇਸ ਕੋ ਸਾਥ ਮੇਂ ਲੈ ਜਾ ਰਹਾ ਹੂੰ ਮੈਂ ਘਰ ਸੇ ਇਸ ਕੋ ਪੈਸਾ ਦੇ ਕੇ ਫਿਰ ਮੈਂ ਸ਼ੂਟਿੰਗ ਪੇ ਕੱਲ੍ਹ ਆਊਂਗਾ ਵਾਹ ਜੀ ਤੋ ਉਹਨਾਂ ਨੂੰ ਟੈਨਸ਼ਨ ਹੋ ਗਈ ਕਹਿੰਦੇ ਨਹੀਂ ਨਹੀਂ ਸੰਜੂ ਬਾਬਾ ਅਭੀ ਦੇ ਦਿੱਤੇ ਹੈ ਅਤੇ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਅਤੇ ਉਹਨੇ ਫਿਰ ਦੋ ਸੌ ਰੁਪਇਆ ਆਪਣੇ ਕੋਲੋਂ ਵਾਹ ਜੀ ਕਹਿੰਦਾ ਸੰਜੂ ਬਾਬਾ ਦੋ ਸੌ ਮੈਨੇ ਵੀ ਦੀਆ ਕਹਿੰਦਾ ਸਲਾਹ ਸੁਣਾ ਕਿਉਂ ਰਹਾ ਹੈ ਫਿਰ ਦੀਆ ਤੋ ਬੜੇ ਦਿਲ ਅਤੇ ਮਤਲਬ ਉਹ ਬੰਦਾ ਇੰਨਾ ਡੀਸੈਂਟ ਇੰਨਾ ਚੰਗਾ ਬੰਦਾ ਦੇਖੋ ਤੁਸੀਂ ਸਰ ਜੀ ਦੇਖੋ ਔਰ ਜਿਸ ਬੰਦੇ ਨੂੰ ਪੋਲੀਟੀਸ਼ੀਅਨ ਨੇ ਇੰਨਾ ਉਹਨੂੰ ਤੰਗ ਕੀਤਾ ਜੇਲ੍ਹ ਦੇ ਵਿੱਚ ਧੱਕ ਦਿੱਤਾ ਔਰ ਉਸ ਬੰਦੇ ਨੇ ਜੋ ਜੇਲ੍ਹ ਦੇ ਅੰਦਰ ਦਿਨ ਕੱਟੇ ਉਹ ਦੱਸ ਰਿਹਾ ਸੀਗਾ ਮਤਲਬ ਇੰਨੀਆਂ ਤਕਲੀਫਾਂ ਦੇ ਵਿੱਚ ਦਿਨ ਕੱਟੇ ਕਿ ਬੋਬੀ ਸਾਹਿਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਾਰਾ ਕੈਰੀਅਰ ਹੀ ਖਤਮ ਕਰਤਾ ਜੀ ਇਹਦਾ ਮੈਂ ਕਹਿੰਦਾ ਕਿ ਇੱਕ ਬੰਦਾ ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਇੱਥੇ ਦੇ ਕਾਇਦਾ ਕਾਨੂੰਨ ਇਹ ਹਿੰਦੁਸਤਾਨ ਦਾ ਹੈਗਾ ਮੇਰੀ ਸਮਝ ਤੋਂ ਬਾਹਰ ਆ ਮੈਂ ਇਹ ਵੀ ਕਿਹਾ ਸੀ ਕਿ ਯਾਰ ਤੁਸੀਂ ਇਹਦੀ ਜਗ੍ਹਾ ਮੈਨੂੰ ਬੰਦ ਕਰ ਦਿਓ ਇਹਨੂੰ ਬੰਦ ਨਾ ਕਰੋ ਇਹ ਤਾਂ ਨੋਟ ਛਾਪਣ ਵਾਲੀ ਮਸ਼ੀਨ ਹੈ ਮਸ਼ੀਨ ਹੈ ਬਿਲਕੁਲ ਤੁਸੀਂ ਨਕਾਰਾ ਕਰਕੇ ਇਹਨੂੰ ਮਤਲਬ ਅੰਦਰ ਇਹਨੂੰ ਬੰਦ ਕਰ ਦਿੱਤਾ ਤੇ ਇਹ ਇੱਥੇ ਦੇ ਇਸ ਤਰ੍ਹਾਂ ਦੇ ਲੋਕ ਹੈਗੇ ਆ ਮਤਲਬ ਹੁਣ ਉਹਨੂੰ ਪਤਾ ਨਹੀਂ ਸੀਗਾ ਕਿ ਜਿਹੜੀ ਇਹ ਟਰੱਕ ਇਹਨਾਂ ਨੇ ਆਪਣੀ ਕੋਠੀ ਦੀ ਬੈਕ ਸਾਈਡ ਦੇ ਉੱਤੇ ਖੜਾ ਕੀਤਾ ਉਹਦੇ ਅੰਦਰ ਕੀ ਆ ਕੀ ਹੈਗਾ ਕੀ ਨਹੀਂ ਇਹ ਅਨਭੋਲ ਸੀਗਾ ਇਹ ਬਹੁਤ ਹੀ ਡੀਸੈਂਟ ਮੁੰਡਾ ਮਤਲਬ ਬਹੁਤ ਡੀਸੈਂਟ ਫਿਰ ਦੱਤ ਸਾਹਿਬ ਬੰਬੇ ਤੋਂ ਪੈਦਲ ਆਪਣੇ ਅੰਮ੍ਰਿਤਸਰ ਹਾਂਜੀ ਹਾਂਜੀ ਬਹੁਤ ਬੜੀ ਗੱਲ ਹੈ ਪੀਸ ਲਈ ਸ਼ਾਂਤੀ ਲਈ ਹਾਂਜੀ ਔਰ ਨਾਲ ਇਹਨਾਂ ਦੀ ਬੇਟੀ ਸੀ ਮਤਲਬ ਕਾਫੀ ਟਾਈਮ ਲੱਗ ਗਿਆ ਸੀਗਾ ਤੇ ਤਾਂ ਉੱਥੇ ਪਹੁੰਚੇ ਸੀਗੇ ਦੇਖੋ ਤੁਸੀਂ ਫਿਰ ਜਿਸ ਟਾਈਮ ਦਰਬਾਰ ਸਾਹਿਬ ਪਹੁੰਚੇ ਸੀਗੇ ਤੇ ਉੱਥੇ ਉਹਨਾਂ ਨੇ ਇੰਨੀ ਹਿਫਾਜ਼ਤ ਦਿੱਤੀ ਸੀਗੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਨਾ ਕੋਈ ਇਹੋ ਜਿਹਾ ਬੰਦਾ ਆ ਕੇ ਦੱਤ ਸਾਹਿਬ ਦੇ ਉੱਤੇ ਕੋਈ ਵਾਰ ਕਰ ਜਾਵੇ ਕੋਈ ਅਟੈਕ ਕਰ ਦੇਵੇ ਅਸੀਂ ਬਦਨਾਮ ਹੋ ਜਾਵਾਂਗੇ ਨਹੀਂ ਉਦੋਂ ਟਾਈਮ ਵੀ ਬਹੁਤ ਉਹ ਗਲਤ ਸੀਗਾ ਜੀ ਬਹੁਤ ਚੱਲ ਰਿਹਾ ਸੀ ਪੰਜਾਬ ਦੇ ਉੱਤੇ ਹਾਂ
ਜਿਹੜੇ ਗਾਏ ਨੇ। ਹਾਂਜੀ ਹਾਂਜੀ। ਅਤੇ ਦਰਸ਼ ਸਾਹਿਬ ਇੰਨੇ ਨਾਈਸ ਬੰਦੇ ਸੀਗੇ, ਬਹੁਤ ਨਾਈਸ ਸੀਗੇ, ਮਤਲਬ ਬਹੁਤ ਹੀ ਸ਼ਰੀਫ, ਔਰ ਕਦੇ ਵੀ ਮੈਂ ਉਹਨਾਂ ਦੇ ਵਿੱਚ ਉਹ ਨਹੀਂ ਦੇਖਿਆ ਸੀਗਾ, ਘਮੰਡ ਨਹੀਂ ਦੇਖਿਆ ਸੀਗਾ, ਕੁਛ ਨਹੀਂ ਦੇਖਿਆ ਸੀਗਾ। ਤੁਹਾਡਾ ਮਤਲਬ ਕਹਿਣ ਦਾ ਇਹ ਹੈ ਵੀ ਜਿਹੜਾ ਜਿਹੜਾ ਇਹ ਸੰਜੇ ਦੱਤ ਜੀ ਉਹਨਾਂ ਦੇ ਉੱਤੇ ਕੇਸ ਪਿਆ ਜੀ ਅਸਲੇ ਦਾ, ਜਾਂ ਨਾ ਇਹ ਨਜਾਇਜ਼ ਜੀ, ਇਹ ਕਿਸੇ ਨੇ ਮਤਲਬ ਜ਼ਬਰਦਸਤੀ ਖੁੰਨਸ ਦੇ ਵਿੱਚ ਆ ਕੇ ਮੁੰਡੇ ਨੂੰ ਅੰਦਰ ਕਰਵਾ। ਠੀਕ ਹੈ ਜੀ, ਠੀਕ ਹੈ। ਮੈਨੂੰ ਬਹੁਤ ਦੁੱਖ ਲੱਗਾ ਸੀਗਾ ਉਸ ਟਾਈਮ, ਮੈਂ ਪੇਪਰਾਂ ਸਾਰਿਆਂ ਦੇ ਵਿੱਚ ਜਿੰਨੇ ਵੀ ਇੱਥੇ ਮੈਂ ਕੈਨੇਡਾ ਦੇ ਵਿੱਚ ਹੀ ਆਇਆ ਸੀਗਾ, ਜਿੰਨੀਆਂ ਅਖਬਾਰਾਂ ਸੀਗੀਆਂ ਸੰਜੂ ਬਾਬਾ ਹੀ ਬੁਲਾਉਂਦੇ ਸੀ, ਸੰਜੂ ਬਾਬਾ ਹੀ ਬੁਲਾਉਂਦੇ ਸੀ, ਸੰਜੂ ਬਾਬਾ ਕਹਿੰਦੇ। ਬਾਬਾ ਮੀਨਸ ਬੱਚਾ, ਜਿੱਦਾਂ ਇਹ ਪਿਆਰ ਨਾਲ ਜਣੀ, ਪਿਆਰ ਦੀ, ਹਾਂ ਬਿਲਕੁਲ, ਸਭ ਨੂੰ ਪਿਆਰ ਕਰਦੇ ਸੀਗੇ ਜੀ, ਸਾਰਿਆਂ ਨੂੰ ਪਿਆਰ ਕਰਦੇ ਨੇ। ਹਾਂਜੀ, ਉਹ ਮੁੰਡਾ ਬਹੁਤ ਚੰਗਾ। ਹਾਂਜੀ ਹਾਂਜੀ। ਅਤੇ ਇਸੇ ਤਰ੍ਹਾਂ ਇਹ ਸੀ, ਫਿਰ ਇੱਕ ਵਾਰੀ ਅਸੀਂ ਨਾ ਇੱਦਾਂ ਹੀ ਮਹਾਬਲੇਸ਼ਵਰ ਆ ਬੰਬੇ ਤੋਂ ਥੋੜ੍ਹਾ ਦੂਰ ਆ, ਅਤੇ ਉੱਥੇ ਇਹਨਾਂ ਦੀ ਸ਼ੂਟਿੰਗ ਹੋ ਰਹੀ ਸੀਗੀ, ਸ਼ੂਟਿੰਗ ਹੋ ਰਹੀ ਸੀਗੀ ਫੁੱਲ ਪਿਕਚਰ ਦੀ। ਅੱਛਾ ਜੀ। ਅਤੇ ਮੈਂ ਵੀ ਉੱਥੇ ਹੀ ਸੀਗਾ, ਅਤੇ ਦਸ ਸਾਹਿਬ ਵੀ ਉੱਥੇ ਹੀ ਸੀਗੇ। ਫਿਰ ਦਸ ਸਾਹਿਬ ਦੇ ਨਾਲ ਮੇਰਾ ਸੀਨ ਸੀਗਾ ਪਿੰਡ ਦੇ ਵਿੱਚ ਹੀ, ਅਤੇ ਪਹਿਲੇ ਅਸੀਂ ਲੇਖ 'ਤੇ ਕਰ ਰਹੇ ਸੀਗੇ, ਅਤੇ ਲੇਖ ਦੇ ਉੱਤੇ ਮਤਲਬ ਕੁਛ ਜਿਸ ਤਰ੍ਹਾਂ ਹੁੰਦਾ ਨਾ, ਲੇਖ ਦੇ ਉੱਤੇ ਘੁੰਮਣ ਆਉਂਦੇ ਆ ਸਾਰੇ ਬਾਹਰਲੇ ਲੋਕ ਆਉਂਦੇ ਆ, ਉਹ ਪਿਕਨਿਕ ਸਪੋਟ ਹੈਗਾ ਉਹ, ਅਤੇ ਉਹ ਬੱਚਿਆਂ ਨੂੰ ਘੋੜਿਆਂ ਦੇ ਉੱਤੇ ਬਿਠਾ ਕੇ, ਕਿਸੇ ਨੇ 10 ਦੇ ਦਿੱਤੇ, ਕਿਸੇ ਨੇ 20 ਦੇ ਦਿੱਤੇ, ਕਿਸੇ ਨੇ 100 ਦੇ ਦਿੱਤਾ, ਕਿਸੇ ਨੇ 50 ਦੇ ਦਿੱਤੇ, ਅਤੇ ਉਹ ਸ਼ੂਟਿੰਗ ਦੇ ਟਾਈਮ ਉਹ ਕਰ ਨਹੀਂ ਸਕਦੇ ਸੀਗੇ, ਅਤੇ ਉਹ ਖੁੰਨਸ ਦੇ ਵਿੱਚ ਆ ਗਏ ਘੋੜਿਆਂ ਵਾਲੇ, ਅਤੇ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਸ਼ੂਟਿੰਗ ਨਹੀਂ ਹੁਣ ਦੇਵਾਂਗੇ, ਅਤੇ ਫਿਰ ਦਸ ਸਾਹਿਬ ਕਹਿਣ ਲੱਗੇ ਕਿ ਥੋੜ੍ਹਾ ਜਿਹਾ ਉਹਨਾਂ ਨੂੰ ਵੀ, ਉਹਨਾਂ ਦੇ ਮੂੰਹੋਂ ਵੀ ਥੋੜ੍ਹੀ ਜਿਹੀ ਗੱਲ ਨਿਕਲ ਗਈ ਕਿ ਯਾਰ ਕਿਉਂ ਨਹੀਂ ਸ਼ੂਟਿੰਗ ਕਰਨ ਦਊਂਗੇ। ਹਾਂਜੀ। ਫਿਰ ਰਜਿੰਦਰ ਕੁਮਾਰ ਸੀਗਾ ਜੀ, ਕਹਿੰਦਾ ਇਹ ਤੁਹਾਡੇ ਬਾਪ ਕੀ ਜਗ੍ਹਾ ਹੈ, ਕਿਉਂ ਨਹੀਂ ਸ਼ੂਟਿੰਗ ਕਰਨੇ ਦਓਗੇ, ਉਹ ਥੋੜ੍ਹਾ ਜਿਹਾ ਵਿਗੜ ਗਏ। ਅਤੇ ਮਾਦਰੀ ਜੀ ਸੀ, ਕੁਮਾਰ ਗੌਰਵ ਸੀਗਾ, ਇਹ ਹੀਰੋ ਹੀਰੋਇਨ ਸੀਗੇ, ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਉੱਥੋਂ ਥੋੜ੍ਹਾ ਜਿਹਾ ਜੰਗਲ ਜਿਹਾ ਸੀਗਾ ਲੇਖ ਦੇ ਨਾਲ ਹੀ। ਅੱਛਾ ਜੀ। ਉਹ ਅੰਦਰ ਚਲੇ ਗਏ ਅਤੇ ਅੰਦਰੋਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਉਹਨਾਂ ਨੇ। ਅੱਛਾ, ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਤਾਂ ਇਹਦੇ ਅੰਦਰ ਥੋੜ੍ਹੀ ਬੰਦਾ ਸ਼ੂਟਿੰਗ ਕਰ ਸਕਦਾ, ਨਹੀਂ ਕਰ ਸਕਦਾ ਬਿਲਕੁਲ। ਫਿਰ ਉੱਥੋਂ ਸ਼ੂਟਿੰਗ ਜਿਹੜੀ ਸੀਗੀ ਉਹ ਪੈਕਅਪ ਕਰਨਾ ਪਿਆ, ਪੈਕਅਪ ਕਰਕੇ ਫਿਰ ਅਸੀਂ ਉੱਥੋਂ ਬਾਹਰਲਾ ਜਿਹੜਾ ਸੀਗਾ ਨਾ ਏਰੀਆ, ਮਤਲਬ ਜਿਸ ਤਰ੍ਹਾਂ ਕਹਿ ਦਿੰਦੇ ਹੁੰਦੇ ਆ ਪਿੰਡ ਦੇ ਬਾਹਰ ਫਿਰਨੀ ਹੁੰਦੀ ਆ, ਸ਼ਹਿਰ ਦੀ ਜਿਹੜੀ ਬਾਹਰ ਫਿਰਨੀ ਸੀਗੀ ਉੱਥੇ ਫਿਰ ਸ਼ੂਟਿੰਗ ਅਸੀਂ ਕੀਤੀ, ਬਾਹਰ ਨਿਕਲ ਕੇ। ਹਾਂ, ਬਾਹਰ ਨਿਕਲ ਕੇ ਕੀਤੀ ਮੇਰੀ। ਅਤੇ ਮੇਰਾ ਸੀਨ ਆ ਬਹੁਤ ਸੋਹਣਾ, ਮੇਰਾ ਖਿਆਲ ਆ ਕਿ ਉਹ ਸੀਨ ਆਪਾਂ ਇਹਦੇ ਵਿੱਚ ਦਿਖਾ ਸਕਦੇ ਹਾਂ, ਚਾਹੀਦਾ ਜੀ ਬਿਲਕੁਲ। ਕਿਹੜੀ ਫੂਲ ਫਿਲਮ ਸੀ? ਹਾਂਜੀ, ਫੂਲ। ਅੱਛਾ ਜੀ। ਅਤੇ ਮੇਰਾ ਸ਼ਕਤੀ ਕਪੂਰ ਹੈਗਾ ਆ, ਸ਼ਕਤੀ ਕਪੂਰ ਦੇ ਨਾਲ ਹੈਗਾ ਆ, ਦੱਤ ਸਾਹਿਬ ਦੇ ਨਾਲ ਹੈਗਾ ਆ, ਅਤੇ ਬਹੁਤ ਹੀ ਵਧੀਆ ਮਤਲਬ ਸੀਨ ਹੈਗਾ। ਦਿਖਾਉਣਾ ਚਾਹੀਦਾ ਦੀਪ ਸਾਹਿਬ, ਬਿਲਕੁਲ ਬਿਲਕੁਲ, ਇਹਦੇ ਨਾਲ ਆਪਾਂ ਦਿਖਾ ਦੇਵਾਂਗੇ ਇਹਦੇ ਵਿੱਚ ਬਾਅਦ ਦੇ ਵਿੱਚ। ਅਤੇ ਹੋਰ ਬੋਬੀ ਸਾਹਿਬ ਉੱਥੇ ਨਾ ਜਿਸ ਟਾਈਮ ਮੁਸਲਮਾਨਾਂ ਦੇ ਅਤੇ ਇਹਨਾਂ ਦੇ ਕੁਛ ਤਕਰਾਰ ਹੋ ਰਿਹਾ ਸੀਗਾ, ਝਗੜੇ ਹੋ ਰਹੇ ਸੀਗੇ, ਪਤਾ ਨਹੀਂ ਕਿਸ ਕਰਕੇ ਮਤਲਬ, ਅਤੇ ਅਸੀਂ ਵੀ ਉੱਥੇ ਸੀਗੇ, ਅਤੇ ਸਾਡਾ ਜਿਹੜਾ ਡਰਾਈਵਰ ਸੀਗਾ ਨਾ ਉਹ ਵਿਚਾਰਾ ਮੁਸਲਿਮ ਸੀਗਾ। ਅੱਛਾ ਜੀ। ਅਤੇ ਅਸੀਂ ਫਿਲਮ ਲਾਈਨ ਦੇ ਵਿੱਚ ਸਾਡੇ ਕੋਈ ਜਾਤ ਪਾਤ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਕੋਈ ਸਾਡੇ ਦਿਲਾਂ ਦੇ ਵਿੱਚ ਬਿਲਕੁਲ ਕੋਈ ਇਹ ਨਹੀਂ ਹੁੰਦਾ ਕਿ ਇਹ ਫਲਾਨਾ ਆ, ਇਹ ਫਲਾਨਾ ਹੈ, ਫਲਾਨਾ। ਜਿਸ ਟਾਈਮ ਈਦ ਹੁੰਦੀ ਆ ਅਤੇ ਉਹ ਸਪੈਸ਼ਲ ਸਾਨੂੰ ਕਹਿੰਦੇ ਹੁੰਦੇ ਆ, ਦੀਪ ਸਾਹਿਬ ਆਈਏ ਰੋਜ਼ਾ ਖੋਲੀਏ ਅਤੇ ਨਾਲ ਅਸੀਂ ਵੀ ਬੈਠ ਜਾਈਦਾ। ਦੀਪ ਸਾਹਿਬ ਇਹ ਆਮ ਜ਼ਿੰਦਗੀ 'ਚ ਨਹੀਂ ਹੋ ਸਕਦਾ? ਆਮ ਜ਼ਿੰਦਗੀ ਦੇ ਵਿੱਚ ਅਗਰ ਬੋਬੀ ਸਾਹਿਬ ਹੋ ਜਾਏ ਤਾਂ ਜ਼ਿੰਦਗੀ ਰੰਗੀਨ ਨਾ ਹੋ ਜਾਏ। ਕਿਆ ਬਾਤ ਆ। ਇਹ ਜਿਹੜੀਆਂ ਇਹਨਾਂ ਨੇ ਦੀਵਾਰਾਂ ਖੜੀਆਂ ਕਰ ਦਿੱਤੀਆਂ, ਇਹ ਹਿੰਦੁਸਤਾਨ, ਇਹ ਪਾਕਿਸਤਾਨ, ਇਹ ਫਲਾਨਾ, ਤੁਸੀਂ ਹਿੰਦੁਸਤਾਨ ਦੇ ਵਿੱਚੋਂ ਦੇਖੋ ਤੁਸੀਂ ਇਹਨਾਂ ਨੇ ਕੀ ਕੀਤਾ, ਹਰਿਆਣਾ ਬਣਾਤਾ। ਯਾਰ ਅਸੀਂ ਇਕੱਠੇ ਸਾਰੇ ਨਹੀਂ ਰਹਿ ਸਕਦੇ, ਬਿਲਕੁਲ ਇਹ ਲਕੀਰਾਂ ਰੰਗਾਂ ਦੀਆਂ। ਮੈਂ ਕਹਿੰਦਾ ਬੋਬੀ ਸਾਹਿਬ ਸਾਡੇ ਨਾਲ ਆ ਜਿਹੜੇ ਜਨਾਵਰ ਆ ਨਾ, ਪੰਛੀ ਆ, ਉਹ ਚੰਗੇ ਆ, ਬਹੁਤ ਵਧੀਆ ਨੇ ਜੀ, ਉਹਨਾਂ ਦੇ ਅੰਦਰ ਭੇਦਭਾਵ ਨਹੀਂ ਹੈ, ਬਿਲਕੁਲ ਬਿਲਕੁਲ। ਤੇ ਲੇਕਿਨ ਸਾਡੇ ਲੋਕਾਂ ਦੇ ਅੰਦਰ ਇਹ ਜਿਹੜਾ ਭੇਦਭਾਵ ਹੈਗਾ ਆ, ਮਤਲਬ ਮੈਂ ਤੇ ਇਹ ਕਹੂੰਗਾ ਕਿ ਯਾਰ ਇਹ ਭੇਦਭਾਵ ਕੌਣ ਬੰਦਾ ਖੜਾ ਕਰਦਾ, ਉਹਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਉਹਨੂੰ ਇਹ ਸੋਚਣਾ ਚਾਹੀਦਾ ਕਿ ਅਗਰ ਸਾਰੇ ਹੀ ਆਪਾਂ ਜਾਤ ਪਾਤ ਨੂੰ ਗੋਲੀ ਮਾਰੋ, ਛੱਡੋ ਪਰੇ ਕੀ ਰੱਖਿਆ ਇਹਨਾਂ ਦੇ ਵਿੱਚ, ਪਿਆਰ ਮੁਹੱਬਤ ਨਾਲ ਰਹੀਏ, ਇੱਕ ਦੂਸਰੇ ਦੁੱਖ ਦੇ ਟਾਈਮ ਇੱਕ ਦੂਸਰੇ ਦਾ ਸਾਥ ਦੇਈਏ, ਅਤੇ ਇਸ ਤੋਂ ਵੱਡੀ ਖੂਬਸੂਰਤ ਜ਼ਿੰਦਗੀ ਹੋਰ ਕਿਹੜੀ ਹੋ ਸਕਦੀ? ਬਿਲਕੁਲ ਜੀ ਬਿਲਕੁਲ। ਜ਼ਿੰਦਗੀ ਤਾਂ ਇੱਕ ਜਰਨੀ ਆ ਜੀ, ਇਹ ਤਾਂ ਇੱਕ ਯਾਤਰਾ ਜੀ। ਹਾਂ। ਅਤੇ ਮਹਾਬਲੇਸ਼ਵਰ ਬੋਬੀ ਸਾਹਿਬ ਜਿਹੜਾ ਨਾ,
ਡਰਾਈਵਰ ਸੀਗਾ ਉਹ ਵਿਚਾਰਾ ਮੁਸਲਮਾਨ ਸੀਗਾ ਉਹ ਮੇਰੇ ਕੋਲ ਆਇਆ ਕਹਿੰਦਾ ਸਾਹਿਬ ਜੀ ਮੁਝੇ ਡਰ ਲੱਗ ਰਿਹਾ ਹੈ ਮੈਂ ਆਪਕੇ ਕਮਰੇ ਮੇ ਸੌ ਜੂੰ ਮੈਂ ਕਿਹਾ ਆਪਕੋ ਕਿਆ ਹੋਊਗਾ ਕਹਿੰਦਾ ਸਰ ਲਫੜੇ ਚੱਲ ਰਹੇ ਹੈ ਐਸੇ ਐਸੇ ਦੰਗੇ ਚੱਲ ਰਹੇ ਅਤੇ ਇਹ ਜੋ ਪਿਕਚਰ ਹੈ ਇਸ ਮੇ ਤੋ ਸਭ ਹਿੰਦੂ ਹੈ ਸਭ ਇਹ ਹੈ ਮੈਂ ਕਿਹਾ ਨਹੀਂ ਭਈਆ ਆਪ ਐਸਾ ਕਿਉਂ ਸੋਚਤੇ ਹੋ ਆਪ ਹਮਾਰੀ ਤਰ੍ਹਾਂ ਹੀ ਹੋ ਪਹਿਲੇ ਹਮੇ ਕੋਈ ਹੱਥ ਲਗਾਏਗਾ ਉਸਕੇ ਬਾਅਦ ਮੈਂ ਆਪਕੋ ਹੱਥ ਲਗਾਏਗਾ ਦੇਖੋ ਜੀ ਫਿਰ ਉਹ ਵਿਚਾਰਾ ਬੜਾ ਖੁਸ਼ ਹੋਇਆ ਅਤੇ ਉਸ ਟਾਈਮ ਉਹਨੂੰ ਫਿਰ ਮੈਂ ਆਪਣੇ ਕਮਰੇ ਦੇ ਵਿੱਚ ਰੱਖਿਆ ਅਤੇ ਇਸ ਮੇਰਾ ਖਿਆਲ ਹੈ ਬਾਬੂ ਸਾਹਿਬ ਛੋਟਾ ਜਿਹਾ ਬ੍ਰੇਕ ਲੈ ਲਈ ਹੈ ਹਾਂਜੀ ਬ੍ਰੇਕ ਤੋਂ ਬਾਅਦ ਫਿਰ ਦਰਸ਼ਕਾਂ ਦੇ ਸੋਰੀ ਜਨਾਬ ਅਸੀਂ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ